नाभा दे इक पिंड दे विच माहौल तनावपूर्ण होए ने। दस दिए कि इत्थे लोकां दे वल्लों पुलिस ते पथराव किया गया। मौके दीआं तस्वीरां भी सामने आईआं ने जिस दे विच साफ तौर ते दिखाई दे रहा है कि किवें लोकां ने हत्थां दे विच डंडे फड़े होए ने अते पुलिस दे उत्ते उहनां दे वल्लों इट्टां रोड़े चलाए जा रहे ने। तां मौके दीआं तस्वीरां तुहानूं तुहाडी स्क्रीन ते दिखा रहे हां जिथे कि नाभा दे इक पिंड दे विच लोकां दे वल्लों पुलिस ते पथराव किया गया। ऐसी भाईचारे दे लोकां दे वल्लों पुलिस ते पथराव किया गया। इस वेले दी वड्डी ते अहम खबर तुहाडे तक पहुंचा रहे हैं कि पुलिस ते पथराव किया गया। पिंड दे विचों वड्डी गिणती दे विच पुलिस तैनात सी। शाम लट दी 88 बिघे जमीन की बोली नूं लैके तकरार हुई पुलिस दे नाल, तां लोकां दे वल्लों पुलिस ते पथराव शुरू कर दिता गया। मौके दीआं तस्वीरां तुहानूं तुहाडी स्क्रीन ते विखा रहे हैं जिस दे विच साफ तौर ते दिखाई दे रहा है कि किवें ऐसी भाईचारे दे लोकां दे वल्लों पुलिस ते पथराव किया गया। दस दिए कि पिछली बोली तो घट बोली की जाए अजिही मंग जिहड़ी पिंड दे लोकां दे वल्लों की जा रही सी, पर इस नूं लैके पुलिस दे नाल तकरार हुंदी है जिस तों बाद लोकां दे वल्लों पुलिस ते पथराव कर दिता गया। तां नाभा कोतवाली इंचार्ज हैरी बोपराए दी अख ते इट वजन कारण उह जख्मी होए ने, जिन्हां नूं इलाज लई हस्पताल दे विच दाखल करवाया गया। तां घटना तों बाद इस पिंड नूं पुलिस दे वल्लों पुलिस छाउणी दे विच तब्दील कर दिता गया। तां नाभा दा पिंड मडोर दस्सिया जा रिहा जिथे कि जमीन दी बोली दौरान तनावपूर्ण हालात बने ने। लोकां ने पुलिस ते पथराव किया। ऐसी भाईचारे दे लोकां ने पुलिस ते पथराव किया है। मौके दीआं तस्वीरां तुहानूं तुहाडी स्क्रीन ते दिखा रहे हैं जिस दे विच साफ तौर ते दिखाई दे रहा है कि ऐसी भाईचारे दे लोकां दे वल्लों पुलिस ते पथराव किया जा रहा है जिस दे विच पथराव किया जा रहा है। तो मौके दीआं तस्वीरां तुहानूं दिखा रहे हैं। शाम लट दी 88 बिघे जमीन की बोली हो रही सी, पंचायती जमीन की बोली हो रही सी। अजे दे विच लोग भड़क जांदे ने। उन्हां दा कहना है कि बोली पिछली बोली दे नालों घट की जाए, इसे गल नूं लैके गुस्से दे विच आ जांदे ने लोग जिन्हां दे वल्लों पुलिस ते मौके ते ही पथराव किया जांदा है। मौके दीआं तस्वीरां तुहानूं दिखा रहे हैं कि जदों जमीन की बोली हो रही सी तां वड्डी गिणती दे विच पुलिस जिहड़ी पिंड दे विच मौजूद सी अते ऐसे भाईचारे दे लोकां दे वल्लों पुलिस ते पथराव किया गया। इस घटना दौरान नाभा कोतवाली इंचार्ज हैरी बोपराए की अख ते इट लगन कारण उह जख्मी होए ने, जिन्हां नूं इलाज लई हस्पताल दे विच दाखल करवाया गया। तां इस घटना तों बाद पुलिस दे वल्लों पिंड नूं पुलिस छाउणी दे विच तब्दील कर दिता गया। पिंड दे सरपंच अते ऐसी भाईचारे दे नाल संबंध रखण वाले एक व्यक्ति दे वल्लों घटना की पूरी जानकारी दिंदे होए कि कुछ किया गया, आओ सुनदे हां। ਜਿਹੜਾ ਐਸੀ ਭਾਈਚਾਰੇ ਦੀ ਜੋ ਸਾਮਲਾਟ ਜ਼ਮੀਨ ਦੀ ਬੋਲੀ ਹੋਈ ਸੀ 28 ਤਰੀਕ ਨੂੰ, ਮਿਹਨਤ ਮੁਸ਼ਕਤ ਦੇ ਨਾਲ ਅਫਸਰਾਂ ਨੇ ਅੱਜ ਉਸ ਚੀਜ਼ ਨੂੰ ਇੱਥੇ ਜਿਹੜਾ ਸੀ ਜਾਗਰ ਸਿੰਘ ਨੂੰ ਜੀਰੀ ਲਵਾਉਣ ਦੇ ਕਬਜ਼ਾ ਦਵਾਉਣ ਲਈ ਪ੍ਰਸ਼ਾਸਨ ਆਇਆ ਸੀ। ਸ਼ਰਾਰਤੀ ਲੋਕਾਂ ਨੇ ਫਿਰ ਅੱਜ ਇੱਕ ਵਾਰ ਜਿਹੜਾ ਮੜੌੜ ਪਿੰਡ ਦਾ ਮਾਹੌਲ ਹੈ ਉਹ ਗਰਮਾਤਾ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਦੁਆਰਾ ਅੱਜ ਫਿਰ ਤੋਂ ਇੱਟਾਂ ਰੋੜੇ ਡਾਂਗਾਂ ਨੇ ਜਿਹੜੀਆਂ ਖੁੱਲ੍ਹ ਕੇ ਵਰਸੀਆਂ। ਉਜਾਗਰ ਸਿੰਘ ਵੀ ਐਸੀ ਕੈਟਾਗਰੀ ਦੇ? ਬਿਲਕੁਲ ਜੀ, ਉਜਾਗਰ ਸਿੰਘ ਐਸੀ ਭਾਈਚਾਰੇ ਦਾ ਬਾਕਾਇਦੇ ਉਹਨੇ ਪੈਸੇ ਭਰੇ ਨੇ। ਪੂਰਾ ਡਿਊਟੀ ਮਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਜੋ ਕਿ DTPO ਪਟਿਆਲਾ ਸਾਹਿਬ ਦੇ ਹੁਕਮਾਂ ਅਨੁਸਾਰ ਹੈ ਜਿਹੜੀ ਬੋਲੀ ਪੂਰੇ ਕਾਨੂੰਨ ਦੇ ਨਿਯਮਾਂ ਦੇ ਅਨੁਸਾਰ। ਐਸੀ ਭਾਈਚਾਰੇ ਦੀ ਬੋਲੀ ਐਸੀ ਭਾਈਚਾਰੇ ਨੂੰ ਦਿੱਤੀ ਜਾ ਰਹੀ ਹੈ, ਫਿਰ ਇਤਰਾਜ਼ ਕਿਹੜੇ ਲੋਕਾਂ ਨੂੰ ਆ? ਇਹ ਇਤਰਾਜ਼ ਉਹਨਾਂ ਲੋਕਾਂ ਨੂੰ ਆ ਜੀ ਜਿਹੜੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਔਰ ਜਿਹੜੇ ਸਾਮਲਾਟ ਜ਼ਮੀਨ ਹੈ ਜਿਹੜੀ ਉਹਨੂੰ ਬਹੁਤ ਹੀ ਮੈਜੋਰਟੀ ਬਣਾ ਕੇ ਘੱਟ ਰੇਟ ਤੇ ਜਿਹੜਾ ਲੈਣੀ ਚਾਹੁੰਦੇ ਨੇ। ਕਿਉਂਕਿ ਇੱਥੇ ਇੱਕ ਸਾਡੇ ਪਿੰਡ ਦੇ ਵਿੱਚ ਇਸ਼ੂ ਬਣਾਇਆ ਜਾ ਰਿਹਾ ਵੀ ਜਿਹੜਾ ਐਸੀ ਭਾਈਚਾਰੇ ਦੀ ਜ਼ਮੀਨ ਹੈ ਉਹ ਐਸੀ ਭਾਈਚਾਰੇ ਨੂੰ ਨਹੀਂ ਲੈਣ ਦਿੱਤੀ ਜਾ ਰਹੀ, ਪਰ ਐਕਚੁਅਲੀ ਗੱਲ ਇਹ ਹੈ ਵੀ ਐਸੀ ਭਾਈਚਾਰਾ ਇੱਕ ਮੈਜੋਰਟੀ ਬਣਾ ਕੇ ਜਿਹੜੀ ਜ਼ਮੀਨ ਦਾ ਮਾਰਕੀਟ ਦਾ ਰੇਟ 60 ਤੋਂ 65 ਹਜ਼ਾਰ ਰੁਪਏ ਹੈ ਉਹਨੂੰ 10 ਹਜ਼ਾਰ ਰੁਪਏ ਦੇ ਵਿੱਚ ਦੱਬਣ ਨੂੰ ਫਿਰਦਾ ਹੈ। ਜਦੋਂ ਕਿ ਪੰਚਾਇਤ ਵੱਲੋਂ ਅੱਜ ਪਿੰਡ ਦੇ ਪਦਵੰਤੇ ਸੱਜਣਾ ਵੱਲੋਂ ਬੈਠ ਕੇ ਇਹ ਗੱਲ ਹੋਈ ਸੀ ਵੀ ਅਸੀਂ ਤੁਹਾਨੂੰ 50 ਹਜ਼ਾਰ ਰੁਪਏ ਤੱਕ ਇਹ ਜਿਹੜਾ ਕਿੱਲਾ ਜ਼ਮੀਨ ਦਾ ਦੇਣ ਨੂੰ ਤਿਆਰ ਹਾਂ, ਪਰ ਉਹਨਾਂ ਨੇ ਵਾਰ ਵਾਰ ਸੀ ਜਿਹੜਾ ਯੂਨੀਅਨਾਂ ਦਾ ਪ੍ਰੈਸਰ ਬਣਾ ਕੇ ਇੱਕੋ ਗੱਲ ਦੇ ਅੜੀ ਕਰੀ ਵੀ ਸੀ ਵੀ ਇਹ ਜ਼ਮੀਨ ਹੈ ਜਿਹੜੀ ਅਸੀਂ 10 ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਦੇਣੀ। ਤੇ ਅੱਜ ਫਿਰ ਇੱਟਾਂ ਰੋੜੇ ਵੀ ਚੱਲੇ? ਖੁੱਲ੍ਹ ਕੇ ਚੱਲੇ ਨੇ ਜੀ, ਤੁਹਾਡੇ ਸਾਹਮਣੇ ਇੱਥੇ ਦੇਖੋ, ਤੁਹਾਨੂੰ ਅਸੀਂ ਵੀਡੀਓ ਕਲਿੱਪ ਤੁਹਾਡੇ ਸਾਹਮਣੇ ਆ ਜਾਣੇ ਨੇ। ਪ੍ਰਸ਼ਾਸਨ ਦੇ ਲੇਡੀ ਜਿਹੜੇ ਆਪਣੇ ਕਾਂਸਟੇਬਲ ਸੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ। ਰੋੜਿਆਂ ਦਾ ਲੈ ਲਓ। ਕੀ ਨਾਮ ਆ ਜੀ ਆਪਣਾ? ਮੇਰਾ ਨਾਮ ਪ੍ਰਗਟ ਹੈ ਜੀ। ਕੀ ਚੱਕਰ ਹੈ ਜਿਹੜੇ ਇਹ ਲੜਾਈ ਹੋਈ? ਸਾਡੇ ਆਪਣੇ ਰਿਜ਼ਰਵ ਕੋਟਾ ਨਹੀਂ ਹੁੰਦਾ, ਉਹ ਸਾਡੇ ਅਸੀਂ ਬੋਲੀ ਦਿੱਤੀ ਸੀਗੀ, ਹੁਣ ਸਾਡਾ ਮਤਲਬ ਕਿ ਧੱਕੇ ਨਾਲ ਸਾਡਾ ਧਰਨਾ ਲੱਗਿਆ ਸੀ, ਸਾਨੂੰ ਪੂਰੀ ਨਹੀਂ ਦਿੱਤੀ ਜ਼ਮੀਨ ਇਹਨਾਂ ਨੇ। ਜ਼ਿਮੀਦਾਰਾਂ ਨੇ ਲੋਕਲ ਮਤਲਬ ਕਿ ਡੰਬ ਬੋਲੀ ਕਹਿੰਦੇ ਆ ਉਹ ਕਰਵਾ ਕੇ ਅੱਜ ਧੱਕਾ ਹੋ ਰਿਹਾ, ਪ੍ਰਸ਼ਾਸਨ ਸਾਡਾ ਧੱਕਾ ਕਰ ਰਿਹਾ। ਹੁਣ ਕੀ ਗੱਲ ਹੋਈ ਇੱਥੇ? ਹੁਣ ਉੱਥੇ ਕੋਈ ਗੱਲ ਨਹੀਂ, ਸਾਡੇ ਡਾਂਗਾ ਮਾਰੀਆਂ। ਇਹ ਜਿਹੜੀ 88 ਬਿਘੇ ਜ਼ਮੀਨ ਸੀ ਟੋਟਲ? ਨਹੀਂ ਟੋਟਲ ਇਹ 280 ਹੈ ਜ਼ਮੀਨ ਆਪਣੇ 198 ਪ੍ਰਸ਼ਾਸਨ ਆ ਗਿਆ, ਉਹਨਾਂ ਨੇ ਸਾਨੂੰ ਫਿਰ ਧੱਕੇ ਨਾਲ ਟੈਂਟ ਪੱਟ ਲਿਆ, ਸਾਨੂੰ ਕੁੱਟਿਆ, ਸਾਨੂੰ ਭਜਾਤਾ।
ਪੱਤੇ ਨਾਲ ਟਰੈਕਟਰ ਲੈ ਕੇ ਉਹ ਬਾਹੀ ਕਰ ਰਹੇ ਸੀ। ਅੱਛਾ, ਤੁਸੀਂ ਕੀ ਮੰਗ ਕਰਦੇ ਸੀ? ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਮੰਗਦੇ ਜਿਹੜਾ ਸਾਡਾ ਮਤਲਬ ਕਿ ਸਾਡਾ ਕੋਟਾ ਹੈ, ਰਿਜ਼ਰਵ ਕੋਟਾ ਸਾਨੂੰ ਦਿੱਤਾ ਜਾ ਸਕਦਾ। ਨਹੀਂ, ਇਹ ਜਿਹੜੀ ਬੋਲੀ ਕਰਾਈ ਆ ਉਹ ਤਾਂ ਐਸ ਸੀ ਭਾਈਚਾਰੇ ਨੇ ਕਰਾਈ ਆ? ਹਾਂ, ਸਾਡੇ ਐਸ ਸੀ ਭਾਈਚਾਰੇ ਨੇ ਕਰਾਈ ਆ ਜੀ। ਅੱਛਾ, ਫਿਰ ਜ਼ਮੀਨ ਐਸ ਸੀ ਭਾਈਚਾਰੇ ਨੂੰ ਮਿਲੀ ਆ? ਉਹ ਇਹ ਨੇ ਸੈਂਸੀ ਨੇ, ਰਾਜੀ ਸੈਂਸੀ। ਅੱਛਾ, ਇਹ ਐਸ ਸੀ ਭਾਈਚਾਰੇ 'ਚ ਨਹੀਂ। ਤਾਂ ਇਸ ਘਟਨਾ ਨੂੰ ਲੈ ਕੇ ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਬੀ ਡੀ ਪੀ ਓ ਨਾਭਾ ਕ੍ਰਿਸ਼ਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਐਸ ਸੀ ਭਾਈਚਾਰੇ ਦੇ ਲੋਕਾਂ ਦੀ ਮੰਗ ਸੀ ਕਿ ਬੋਲੀ ਪਿਛਲੀ ਬੋਲੀ ਦੇ ਨਾਲੋਂ ਘੱਟ ਕੀਤੀ ਜਾਵੇ ਅਤੇ ਪਿੰਡ ਦੇ ਐਸ ਸੀ ਭਾਈਚਾਰੇ ਦੇ ਵੱਲੋਂ 88 ਵਿਘੇ ਜ਼ਮੀਨ ਦੀ ਬੋਲੀ ਦੇਣ ਤੋਂ ਬਾਅਦ ਪਿੰਡ ਦੇ ਹੀ ਕੁਝ ਲੋਕ ਜਿਹੜੇ ਨੇ ਜ਼ਮੀਨ ਤੇ ਟੈਂਟ ਲਗਾ ਕੇ ਬੈਠ ਗਏ ਅਤੇ ਜਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਉੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਪੁਲਿਸ ਤੇ ਪਥਰਾਅ ਕਰ ਦਿੱਤਾ ਗਿਆ। ਦੇਖੋ, ਮੈਟਰ ਸਾਡੇ ਜਿਹੜੇ ਸ਼ਾਮਲਾ ਜ਼ਮੀਨ ਦੀ ਬੋਲੀ ਕਹਿਣ ਮੁਤਾਬਕ ਅਸੀਂ ਉਹਨੇ ਧਰਮਸ਼ਾਲਾ 'ਚ ਕਰਤੀ ਸੀ, ਬੋਲੀ ਓਪਨ ਹੋਈ ਆ, ਕਿਸੇ ਤਰ੍ਹਾਂ ਦਾ ਕੋਈ ਉਹ 'ਚ ਫੇਰ ਸੀ, ਫੇਅਰ ਸੀ ਸਾਰਾ ਕੁਛ। ਇਹਨਾਂ ਨੇ ਜ਼ਮੀਨ ਵਾਹੁਣ ਤੋਂ ਇੱਥੇ ਟੈਂਟ ਲਾ ਰੱਖਿਆ ਸੀ, ਮਨਾ ਕਰ ਰਹੇ ਸੀ ਵੀ ਅਸੀਂ ਨਹੀਂ ਵੜਨ ਦਿੰਦੇ, ਜ਼ਬਰਦਸਤੀ ਧੱਕਾ ਕਰਦੇ ਸੀਗੇ, ਇੱਦਾਂ ਦਾ ਕੋਈ ਉਹ ਸੀ। ਅੱਜ ਪ੍ਰਸ਼ਾਸਨ ਪੁਲਿਸ ਪਾਰਟੀ ਨਾਲ ਮੈਜਿਸਟਰ ਲਵਾ ਕੇ ਅੱਜ ਅਸੀਂ ਜਿਹੜਾ ਕਿਸਾਨ ਨੇ ਜ਼ਮੀਨ ਚਕੋਤੇ ਲਏ ਸੀ ਉਹਨੂੰ ਕਬਜ਼ਾ ਦਵਾਇਆ ਜੀ। ਟੋਟਲ ਜ਼ਮੀਨ ਕਿੰਨੀ ਆ ਜੀ, ਕਿੰਨੇ ਦਾ ਰੋਲ ਆ? ਇਹ ਜ਼ਮੀਨ ਟੋਟਲ 40-49 ਏਕੜ ਆ ਜਿਹੜੀ, ਇਹ 33% ਦਾ ਰਿਜ਼ਰਵ ਕੈਟਾਗਰੀ ਦਾ ਹਿੱਸਾ ਜਿਹੜਾ। ਜਿਹੜੀ ਹੁਣ ਜਿਹੜੀ ਬੋਲੀ ਕਰਾਈ ਗਈ ਸੀਗੀ ਉਹ ਐਸ ਸੀ ਭਾਈਚਾਰੇ ਨੂੰ ਕਰਾਈ ਗਈ? ਐਸ ਸੀ ਭਾਈਚਾਰੇ ਨੇ ਠੇਕੇ 'ਤੇ ਲਈ ਆ, 3 ਪਲਾਟ ਨੇ, 3 ਐਸ ਸੀ ਭਾਈਚਾਰੇ ਨੇ ਦਿੱਤੇ ਨੇ। ਇਤਰਾਜ਼ ਫਿਰ ਕੌਣ ਜਿਤਾ ਰਹੇ? ਇਤਰਾਜ਼ ਜਿਹੜੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜਿਹੜੇ ਹੁਣ ਇਹਨਾਂ ਦੇ ਨੁਮਾਇੰਦੇ ਨੇ ਉਹ ਇਹਨਾਂ ਲੋਕਾਂ ਨੂੰ ਆ ਕੇ ਉਹ ਕਰ ਰਹੇ ਨੇ। ਹਾਂ, ਘੱਟ 2 ਬੋਲੀ ਦੇ ਅਸੀਂ ਫਿਰ ਵੀ 2 ਲੱਖ ਰੁਪਈਆ ਪਿਛਲੇ ਸਾਲੋਂ ਘੱਟ ਕਰਕੇ ਵੀ ਦਿੱਤੀ ਹੋਈ ਆ, ਇਹ ਫਿਰ ਵੀ ਸੰਤੁਸ਼ਟ ਨਹੀਂ ਹੋਏ। ਹੁਣ ਕਿੰਨੇ ਵਿਕੇ ਦੇ ਚੜੀ ਹੈਗੇ? ਹੁਣ ਇਹ ਹੈਗੀ 1 ਪਲਾਟ 10,000 ਨੂੰ ਵਿਕਿਆ, ਕੋਈ 12,000 ਨੂੰ ਵਿਕਿਆ। ਹਾਂ, ਪਹਿਲਾਂ 62-63 ਹਜ਼ਾਰ ਸੀਗੇ, ਆਪਾਂ 2 ਲੱਖ ਰੁਪਈਆ ਘੱਟ ਕਰਕੇ ਦਿੱਤੇ ਇਹਨੂੰ, 1,93,000 ਕੁਛ ਰੁਪਈਏ ਪਿਛਲੇ ਸਾਲੋਂ ਇਹਨਾਂ ਦੀ ਮੰਗ ਅਨੁਸਾਰ। ਇਹਨਾਂ ਦੀ ਮੰਗ ਇਹ ਧਰਮਸ਼ਾਲਾ 'ਚ ਵੀ ਬੋਲੀ ਕੀਤੀ ਹੈ। ਹਾਂ,